ਉੱਥੋਂ ਜਾ ਕੇ ਜਿਸ ਮੌਲਵੀ ਦੇ ਘਰੇ ਠਹਿਰੇ ਹੈ ਉਸ ਮੁਸਲਮਾਨ ਫਕੀਰ ਦੀ ਬਾਤ ਕਰ ਸਕਦੇ ਹੋ? ਕੀ ਤੁਸੀਂ ਉਹਨਾਂ ਹਿੰਦੂ ਕਿਰਦਾਰਾਂ ਦੀ ਗੱਲ ਕਰ ਸਕਦੇ ਹੋ ਜਿਨ੍ਹਾਂ ਦੀਆਂ ਯਾਰੀਆਂ? ਕੀ ਤੁਸੀਂ ਉਹਨਾਂ ਕਸ਼ਮੀਰੀ ਪੰਡਤਾਂ ਦੀ ਗੱਲ ਕਰ ਸਕਦੇ ਹੋ ਜਿਨ੍ਹਾਂ ਦੇ ਨਾਲ ਤੁਰ ਪਏ ਨਵੇਂ ਪਾਤਸ਼ਾਹ? ਸ਼ਹਾਦਤਾਂ ਹੋਈਆਂ ਜਿਹਨਾਂ ਪਿੱਛੇ ਫਿਰ ਬਣੀਆਂ ਉਦਾਹਰਨਾਂ। ਤਾਂ ਅੱਜ ਇੱਕ ਫੁਲਵਾੜੀ ਦੇ ਵਿੱਚ ਸਭ ਧਰਮਾਂ ਦੇ ਲੋਕਾਂ ਨੂੰ ਇੱਦਾਂ ਇਕੱਠਿਆਂ ਵੇਖ ਕੇ, ਆਹ ਦਸਤਾਰਾਂ ਵੇਖ ਕੇ, ਆਹ ਮੇਰੇ ਹਿੰਦੂ ਭਰਾ ਸਾਰੇ, ਬ੍ਰਾਹਮਣ ਲੋਕ ਸਾਰੇ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਕਿ ਕੰਪਲੀਟ ਪੰਜਾਬ ਹੈ, ਇਹ ਪੂਰਾ ਕੰਪਲੀਟ ਪੈਕੇਜ ਹੈ। ਹਜੇ ਪੇਪਰ ਵੀ ਨਹੀਂ ਭਰੇ, ਇਹਨਾਂ ਤੋਂ ਉੱਪਰ ਉੱਠ ਕੇ ਖੇਡ ਬਾਬਾ, ਅਕਾਲ ਹੀ ਅਕਾਲ ਬਾਬਾ। ਸੋ ਫੁੱਲ ਵਰਗੇ ਮਿਲ ਕੇ ਰਹੋ, ਜੁੜ ਕੇ ਰਹੋ, ਤੇ ਬਰਕਤਾਂ ਚ ਰਹੋ, ਇਮਾਨਦਾਰ ਰਹੋ ਤੇ ਜ਼ਿੰਮੇਵਾਰ ਰਹੋ। ਪਰ ਹਿੰਦੂ ਵੀ ਤੂੰ, ਸਿੱਖ ਵੀ ਤੂੰ, ਮੁਸਲਿਮ ਵੀ ਤੂੰ, ਮੈਂ ਵੀ ਤੂੰ, ਤੂੰ ਵੀ ਤੂੰ, ਤੂੰ ਵੀ ਤੂੰ, ਮੈਂ ਵੀ ਤੂੰ, ਤੂੰ ਵੀ ਤੂੰ, ਇਹ ਵੀ ਤੂੰ, ਆਹ ਵੀ ਤੂੰ, ਸਭ ਕੁਛ ਤੂੰ, ਤੂੰ ਹੀ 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 ਤੂੰ, ਮੈਨੂੰ ਵੀ ਨਾ ਬੈਠੋ, ਅਗਰ ਕਹਿ ਸਕਦਾ ਕਰੀ ਭਾਈ ਬੇਨਤੀ ਹੈ ਬਹਿ ਜਾਓ, ਅਗਰ ਮੈਂ ਤੰਗ ਪਰੇਸ਼ਾਨ ਹੋ ਕੇ ਬਹਿ ਜਾ ਤੁਹਾਡੇ ਕਰਕੇ, ਮੈਂ ਢਿੱਲਾ ਹੋ ਜਾ ਕਿਉਂ ਹੋਵਾਂ ਭਾਈ, ਮੈਂ ਕਹਿਣਾ ਬਹਿ ਜਾਓ। ਇਸ ਪਵਿੱਤਰ ਦਰਬਾਰ ਨੂੰ ਪ੍ਰਣਾਮ, ਬ੍ਰਾਹਮਣ ਲੋਕਾਂ ਨੂੰ, ਗੁਰੂਆਂ ਨੂੰ ਪ੍ਰਣਾਮ। ਮੇਰੀਆਂ ਬਹੁਤ ਪਿਆਰੀਆਂ ਸਤਿਕਾਰਯੋਗ ਮਾਵਾਂ, ਸਾਡੀਆਂ ਸਭ ਦੀਆਂ ਮਾਵਾਂ, ਰੱਬ ਵਰਗੀਆਂ ਮਾਵਾਂ ਸਾਡੀਆਂ, ਔਰ ਮੇਰੀਆਂ ਭੈਣਾਂ, ਇੱਜ਼ਤਾਂ ਮੇਰੇ ਇਸ ਪੰਜਾਬ ਦੀਆਂ, ਬਹੁਤ ਚੜ੍ਹਦੀ ਕਲਾ 'ਚ ਬੈਠੇ ਖੜ੍ਹੇ ਸਾਡੇ ਬਜ਼ੁਰਗ ਸਾਹਿਬਾਨ, ਸਾਡੇ ਬਾਪੂ ਲਾਣੇਦਾਰ ਸਾਡੇ, ਔਰ ਮੇਰੇ ਤਮਾਮ ਇਹ ਵੀਰ ਮਿੱਤਰ ਸਾਰੇ, ਭਰਾ ਦੋਸਤ,
ਕੁਛ ਵੱਡੀਆਂ ਉਮਰਾਂ ਦੇ, ਕੁਛ ਮੇਰੇ ਹਾਣ ਦੇ, ਕੁਛ ਛੋਟੇ ਛੋਟੇ ਬੱਚੇ, ਪੁਲਿਸ ਆਫਿਸਰ ਸਾਹਿਬਾਂ, ਤਾਂ ਜਿੰਨੇ ਵੀ ਕਦਮ ਇਸ ਸਭਾ ਦੇ ਵਿੱਚ, ਸਤਸੰਗ ਦੇ ਵਿੱਚ ਚੱਲ ਕੇ ਆਏ ਹੋ, ਤੁਹਾਡੇ ਸਾਰਿਆਂ ਦੇ ਅੰਦਰ ਵਸਦੀ ਉਸ ਪਰਮ ਸ਼ਕਤੀ ਨੂੰ ਮੇਰਾ ਕੋਟੀ ਕੋਟ ਪ੍ਰਣਾਮ, ਕਬੂਲ ਕਰਿਓ। ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਅਤੇ ਆ ਜਾਓ ਮਹਾਰਾਜ, ਜਦੋਂ ਤੱਕ ਸਮਾਂ ਬਖਸ਼ਦੇ ਹੈ। ਸ਼ਿਵਰਾਤਰੀ ਕੀ ਮੁਬਾਰਕ ਬਾਤ, ਤੇਰੇ ਨਾਮ ਤੇ ਆ ਜਾਓ। ਜਿੰਨਾ ਸਮਾਂ ਮਹਾਰਾਜ ਬਖਸ਼ਦੇ ਆਪਾਂ ਉਹਦੇ ਨਾਂ ਦੇ ਸੋਲੇ ਤੇ ਪੁਲਿਸ ਪੰਜਾਬ ਦੀਆਂ ਗੱਲਾਂ ਬਾਈ। ਆਪਾਂ ਲਾਉਣੇ ਆ ਵਸਦੇ ਘਰਾਂ ਨੂੰ ਜਿਹੜੇ ਤੁਰ ਗਏ ਉਜਾੜ ਕੇ। ਮੈਂ ਸੁਣਿਆ ਰਹਿੰਦੇ ਆ ਗੁਆਂਢ ਵਿੱਚ ਯਾਰ ਦੇ, ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ। ਆ ਜਾਓ, ਲਫ਼ਜ਼ਾਂ ਰਾਹੀਂ ਬਿਆਨ ਕਰਨ ਲੱਗੇ ਬਾਪੂ ਜੀ। ਆਵਾਜ਼ ਸਾਰਿਆਂ ਨੂੰ ਪ੍ਰੋਪਰ ਸਮਝ ਆ ਰਹੀ ਹੈ ਤਾਂ ਇੱਕ ਤਾੜੀ ਮਾਰ ਕੇ ਦੱਸ ਦਿਓ ਮੈਨੂੰ, ਬੜੀ ਮਿਹਰਬਾਨੀ। ਮੁੰਡੇ ਨੇ ਸੀਟੀ ਮਾਰੀ ਹੈ, ਇਹ ਗੱਲਾਂ ਨੇ ਚੀਕ ਮਾਰੀ ਹੈ, ਆ ਜਿਹੜਾ ਹੁਣ ਮਾਰੀ ਜਾਂਦਾ। ਮੈਂ ਤਾਂ ਲਿਖ ਕੇ ਲੜਾ, ਇਹਦਾ ਵਿਆਹ ਥੋੜਾ ਹੋਇਆ ਨੇ, ਇਹਦਾ ਨਹੀਂ ਹੋਇਆ ਨੇ, ਹੋ ਲੈਣ ਦਿਓ, ਇਹਨੂੰ ਆਉਣ ਦਿਓ ਅਗਲੀ ਸ਼ਿਵਰਾਤਰੀ ਤੇ। ਬੋਲਿਆ ਵੀ ਬੋਲ ਪਿਆ ਉਹਨੂੰ ਕਹਿ ਦਿਓ। ਇਸ ਕਰਕੇ ਭਾਈਏ, ਇਹ ਹਜੇ ਬੇਫਿਕਰੀਆਂ ਨੇ ਮਾਂ ਬਾਪ ਦੇ ਸਿਰ ਤੇ, ਪਰ ਮੈਂ ਅਰਦਾਸ ਦੁਆ ਕਰਦਾ ਇਹ ਨੌਜਵਾਨ ਭਰਾਵਾਂ ਲਈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾਵਾਂ ਨੂੰ ਤੇ, ਪਰ ਜ਼ਿੰਮੇਵਾਰੀਆਂ ਜ਼ਿੰਮੇਵਾਰੀਆਂ ਚੇਤੇ ਰੱਖੋ ਬਸ। ਪੰਜਾਬ